ਲੁਧਿਆਣਾ 'ਚ ਚੋਰਾਂ ਨੇ ਭਗਵਾਨ ਨੂੰ ਵੀ ਨਹੀਂ ਬਖਸ਼ਿਆ ਹੈ। ਇੱਥੋਂ ਦੇ ਹੈਬੋਵਾਲ ਸਥਿਤ ਕਾਲੀ ਮਾਤਾ ਮੰਦਰ ਨੂੰ ਨਿਸ਼ਾਨਾ ਬਣਾਉਂਦੇ ਹੋਏ ਚੋਰ ਲੱਖਾਂ ਦੀ ਚਾਂਦੀ ਲੈ ਉੜੇ ਹਨ। ਇਹ ਸਾਰੀ ਵਾਰਦਾਤ ਉੱਥੇ ਲੱਗੇ CCTV ਕੈਮਰੇ ਵਿੱਚ ਕੈਦ ਹੋ ਗਈ ਹੈ। ਮੰਦਰ ਪੁਜਾਰੀ ਮੁਤਾਬਕ ਚੋਰ ਮਾਤਾ ਦੀ ਮੂਰਤੀ ਦਾ ਚਾਂਦੀ ਦਾ ਮੁਕਟ, ਇੱਕ ਤਾਂਬੇ ਦਾ ਮੁਖ ਅਤੇ ਇੱਕ ਚਾਂਦੀ ਦੀ ਨੱਥ ਚੋਰੀ ਕਰਕੇ ਫਰਾਰ ਹੋ ਗਏ ਹਨ। ਫਿਲਹਾਲ ਮੌਕੇ ਤੇ ਪਹੁੰਚੀ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ। ਨਾਮ ਪੰਡਿਤ ਯੋਗੇਸ਼ ਤਿਵਾਰੀ ਹੈ। ਆਜ ਰਾਤ ਜੋ ਹੈ ਜਬ ਮੈਂ ਸੁਬਹ ਮੰਦਿਰ ਖੋਲਣੇ ਕੇ ਲਈ ਆਇਆ ਤਾਂ ਦੇਖਾ ਕਿ ਮਾਂ ਮਾਈ ਕਾ ਦਰਬਾਰ ਟੁੱਟਾ ਹੋਇਆ ਹੈ, ਤਾਲਾ ਟੁੱਟਾ ਹੋਇਆ ਹੈ। ਚੋਰ ਆ ਕਰਕੇ ਮਾਤਾ ਰਾਣੀ ਕਾ ਮੁਕੁਟ ਹੈ, ਮੁਕੁਟ ਲੈ ਕੇ ਚਲੇ ਗਏ, ਚੋਰੀ ਕਰ ਲਈ। ਇਧਰ ਸਾਹਮਣੇ ਜੋ ਹੈ ਕਿ ਸਾਈਡ ਮੈਂ ਸ਼ੇਰਾ ਵਾਲੀ ਮਾਤਾ ਕਾ ਭਵਨ ਹੈ, ਵਹਾਂ ਸੇ ਵੀ ਮੁਕੁਟ ਲੈ ਗਏ, ਗੱਲਾ ਤੋੜੇ ਔਰ ਚੋਰੀ ਕੀ। ਹਮਾਰੇ ਮੰਦਿਰ ਮੇਂ CCTV ਕੈਮਰਾ ਲਗਾ ਹੋਇਆ ਹੈ, ਉਸਮੇਂ ਸਭ ਵਾਰਦਾਤ ਆਇਆ ਹੋਇਆ ਹੈ। ਤੋ ਸਾਥ ਜੋ ਹੈ ਕਿ ਪੁਲਿਸ ਕੋ ਖਬਰ ਕੀਏ, ਇਹ ਪਤਾ ਲਗਾ ਤੋ, ਔਰ ਚੌਕੀ ਇੰਚਾਰਜ ਆਏ, ਉਹ ਵੀ ਦੇਖ ਕਰ ਗਏ, ਫੁਟੇਜ ਲੈ ਕਰ ਗਏ ਔਰ ਉਹਨੇ ਆਸ਼ਵਾਸਨ ਦਿਆ ਹੈ ਚੋਰ ਕੋ ਜਲਦੀ ਸੇ ਜਲਦੀ ਪਕੜਨੇ ਕੇ ਲੀਏ। ਧਿਆਨ ਨਹੀਂ ਹੋ ਪਾਇਆ ਜੀ, ਇਹਨੋਨੇ ਜੋ ਹੈ ਕਿ ਆਪਣਾ ਮੂੰਹ ਬਾਂਧਾ ਹੋਇਆ ਥਾ, ਕਪੜੇ ਸੇ ਮੂੰਹ ਬਾਂਧ ਲੀਏ ਥੇ ਔਰ ਇਸਕੇ ਵਜ੍ਹਾ ਸੇ ਪਹਿਚਾਨ ਨਹੀਂ ਪਾਈ। ਦੋ ਚੋਰ ਥੇ, ਦੋਨੋ ਮੰਦਿਰ ਕੇ ਜੋ ਹੈ ਕਿ ਮੇਨ ਗੇਟ ਸੇ ਪਾਰਕ ਹੈ, ਪਾਰਕ ਕੇ ਅੰਦਰ ਆ ਕਰਕੇ ਗ੍ਰਿਲੇ ਟਪ ਕਰਕੇ ਮੰਦਿਰ ਕੇ ਅੰਦਰ ਆਏ ਔਰ ਆ ਕਰਕੇ ਇਹਨੋਨੇ ਤਾਲਾ ਤੋੜਾ ਹੋਇਆ ਹੈ ਮੰਦਿਰ ਕਾ। ਮੁਕੁਟ ਕਮ ਸੇ ਕਮ 4 ਸੇ 5 ਕਿਲੋ ਕਾ ਥਾ, 3 ਸੇ 4 ਕਿਲੋ ਕਾ ਥਾ ਮੁਕੁਟ, ਚਾਂਦੀ ਕਾ ਥਾ ਮੁਕੁਟ ਔਰ ਮਾਤਾ ਕਾ ਨੱਥ ਵੀ ਥਾ ਜੋ 4 ਸੇ 5 ਸੇ 6 ਤੋਲੇ ਕਾ ਜੋ ਕੀ ਥਾ ਉਹ ਚਾਂਦੀ ਕਾ ਥਾ, ਲੇਕਿਨ ਸੋਨੇ ਕਾ ਪਾਣੀ ਉਸ ਪਰ ਚੜ੍ਹਾ ਹੁਆ ਥਾ। ਸਾਡੀ ਕੋਲ ਕਾਲੀ ਮਾਤਾ ਦੇ ਮੰਦਰ ਦੀ ਕੰਪਲੇਂਟ ਆਈ ਹੈ, ਉਹਦੇ ਵਿੱਚ ਚੋਰੀ ਹੋਈ ਹੈ, ਜਿਹਦੀ ਮੁਕਟ ਚੋਰੀ ਹੋਇਆ ਕਿ ਚਾਂਦੀ ਦਾ ਮੁਕਟ ਸੀਗਾ, ਕੈਮਰੇ ਵੀ ਚੈੱਕ ਕੀਤੇ ਗਏ ਆ, ਜਿਹਦੇ 2 ਨਕਾਬਪੋਸ਼ ਆਏ ਆ, ਇਹਦੀ ਜਾਂਚ ਚੱਲ ਰਹੀ ਹੈ। ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਫੜ ਕੇ ਗ੍ਰਿਫਤਾਰ ਕੀਤਾ ਜਾਊਗਾ, ਅਗਲੀ ਕਾਰਵਾਈ ਕੀਤੀ ਜਾਊਗੀ। ਲੁਧਿਆਣਾ ਤੋਂ ਜਸਵੀਰ ਦੱਸੀ, ਖਬਰ ਹਰਪਲ ਇੰਡੀਆ ਲਈ।